ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਣਾ ਚੈਨਲ ਗੋਬਿੰਦ ਮਾਡਲ ਮੇਕਰ ਸਬਸਕ੍ਰਾਈਬ ਕਰ ਲਓ ਜੀ ਤੇ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਲਈ ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਕਰਕੇ ਪ੍ਰੈਸ ਕਰ ਦਿਓ ਜੀ। ਸਾਡੇ ਚੈਨਲ ਨਾਲ ਜੁੜਨ ਲਈ ਤੁਹਾਡਾ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਿਊ ਹਾਲੈਂਡ ਦੇ ਮਾਡਲ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਨੂੰ ਆਪਾਂ ਰੀਮੋਡੀਫਾਈ ਕੀਤਾ ਹੈ ਤੇ ਆਪਣੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ ਜੀ। ਇਸ ਦੇ ਫੀਚਰ ਬਾਰੇ ਤੁਹਾਨੂੰ ਪਤਾ ਚੱਲ ਜਾਏਗਾ ਤੇ ਬਾਕੀ ਆਪਾਂ ਇਸ ਦੇ ਨਾਲ ਦਾ ਹੋਰ ਜੋ ਟਰੈਕਟਰ ਬਣਾਵਾਂਗੇ ਉਦੋਂ ਮੇਕਿੰਗ ਦੀ ਵੀਡੀਓ ਵੀ ਤੁਹਾਨੂੰ ਦਿਖਾ ਦਾਂਗੇ ਵੀ ਕਿੱਦਾਂ ਲਿਫਟ ਵਗੈਰਾ ਮਾਡਲ ਤੇ ਫਿੱਟ ਕਰਨੀ ਆ। ਤੇ ਆ ਇਸ ਦਾ ਰਿਮੋਟ ਆ, ਜਿਸ ਦੀ ਮੇਕਿੰਗ ਦੀ ਵੀਡੀਓ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਜੀ। ਸੋ ਆਪਣੀ ਵੀਡੀਓ ਨੂੰ ਇੰਜੋਏ ਕਰੋ ਜੀ ਤੇ ਤੁਸੀਂ ਦੇਖ ਸਕਦੇ ਹੋ ਇਹਦੇ ਫੀਚਰਸ ਵਗੈਰਾ। ਕੰਪਲੀਟ ਵੀਡੀਓ ਦੇਖ ਲਿਓ ਜੀ। ਧੰਨਵਾਦ। ਸਮਾਂ ਲਾ ਲੈਣਾ ਮੂਹਰੇ ਨਹੀਂ ਆਉਂਦਾ ਬੱਤਾ, ਗੱਲਾਂ ਹੋਣ ਲਾ ਦੂੰ ਤੇ ਟੀਵੀਆਂ ਜੋ ਖੜ ਮੋੜਾ ਉੱਤੇ ਕਰਦੇ ਨੇ ਟਿਚਰਾਂ, ਜਿਹੜੀ ਜੱਟ ਦੀ ਪਵਾ ਦੂੰ ਨੀਵੀਆਂ। ਓਏ ਦਾਤ ਨਹੀਂ ਐ ਮੈਡਮ ਜੀ, ਮੈਂ ਕਿਹਾ ਗੰਡਾਸੀ ਐ ਟੀਜ਼ਰ ਹੀ ਵੇਖਿਆ ਏ ਪਿਕਚਰ ਤਾਂ ਬਾਕੀ ਏ, ਟੀਜ਼ਰ ਹੀ ਵੇਖਿਆ ਏ ਪਿਕਚਰ ਤਾਂ ਬਾਕੀ। ਮੇਰਾ ਕਿਵੇਂ ਸੀ ਚਾਹੁੰਦੇ ਪਿੱਛੇ ਸਾਨੂੰ ਲਾਉਣਾ, ਤੁਸੀਂ ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਪੁੱਤ ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜੋ। ਹਰ ਕੋਈ ਮੈਨੂੰ ਖਰੀਦ ਲਵੇ, ਇੰਨੇ ਸਸਤੇ ਨਹੀਂ ਪਾ ਰੱਖਦਾ, ਉਹ ਜੱਟ ਦੀ ਕਿਸੇ ਨਾਲ ਬਣਦੀ ਨਹੀਂ, ਜੱਟ ਅਸਲਾ ਗੱਡੀ ਵਿੱਚ ਤਾਂ ਰੱਖਦਾ, ਉਹ ਜੱਟ ਦੀ ਕਿਸੇ ਨਾਲ ਬਣਦੀ ਨਹੀਂ, ਜੱਟ ਨਹੀਂ ਆਇਆ ਕਰਦੇ ਪਤਲੋ ਪਿੜਦੇ ਹੋਏ ਸਾਨਾਂ ਦੇ, ਤੇਰੇ ਸ਼ਹਿਰ ਚ ਰਾਜ ਕਰਨ ਲਈ ਅੜੀਏ ਪੁੱਤ ਕਿਸਾਨਾਂ ਦੇ, ਤੇਰੇ ਸ਼ਹਿਰ ਚ ਰਾਜ ਕਰਨ ਲਈ ਅੜੀਏ ਪੁੱਤ ਕਿਸਾਨਾਂ ਦੇ। ਯਾਰ ਮੋਬਾਈਲ ਭਲੇਖੇ ਦੀ ਜੱਟ ਪਿਛਲੇ ਜਨਮ ਚ ਗੈਂਗ ਹੋ ਮੇਰੇ, ਹੁਣ ਨੂੰ ਦਲੇਰੀ ਰਹਿੰਦੀ ਪੰਪ ਕਰਦੀ, ਲੋ ਰਾਈਡਰ ਸੜਕੀ ਉੱਤੇ ਜੰਪ ਕਰਦੀ, ਅਲੜਾਂ ਦੇ ਸੀਨੇ ਠਾਰਦੀ ਆ ਆਓ ਸਿਰ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਸੌਖੇ ਨਹੀਂ ਆਏ ਇੱਥੋਂ ਤਾਈਂ ਕਾਕਾ ਧੱਕੇ ਸਾਏ ਹੋਇਆ, ਆਓ ਲਾਣੇਦਾਰ ਪੂਰਾ ਖੁਸ਼ ਕੀਤਾ ਏ, ਹਰ ਇੱਕ ਜਾਮਿਓ ਤੋਂ ਪੁੱਛ ਕੀਤਾ ਏ, ਯਾਰਾਂ ਦਾ ਸਾਥਾ ਬਾਪੂ ਦੀ ਵੀ ਉਂਗਲ ਫੜੀ ਰੱਖਦੇ ਆ, ਮਰਨੀ ਕੋਈ ਗੰਗ ਨੇੜੇ ਮੂੜ ਮੱਤ ਜੱਟ ਪੂਰੀ ਤੜੀ ਰੱਖਦੇ ਆ, ਹਰਾ ਤਾਂ ਸਕਦੇ ਆ ਸਾਨੂੰ ਲੋੜ ਹੀ ਨਹੀਂ, ਸਭ ਕੁਝ ਕਰ ਤਾਂ ਸਕਦੇ ਆ।